ਅੱਜ ਇੰਡੀਆ ਗਰਮੀ ਕਾਰਨ ਚੱਲ ਰਿਹਾ ਹੈ। ਜੇਕਰ ਸੈਟੇਲਾਈਟਾਂ ਦੇਖੋ ਤਾਂ ਇਸ ਤਰ੍ਹਾਂ ਦਾ ਦਿਖਾਈ ਦੇ ਰਿਹਾ ਹੈ ਇੰਡੀਆ। ਸਾਊਦੀ ਅਰੇਬੀਆ, ਓਮਾਨ, ਸੁਡਾਨ, ਅਫਰੀਕਾ ਦੇ ਕਈ ਦੇਸ਼ਾਂ ਨਾਲੋਂ ਜ਼ਿਆਦਾ ਗਰਮੀ ਹੈ ਇੰਡੀਆ ਦੇ ਵਿੱਚ। ਇਸ ਵੀਡੀਓ ਵਿੱਚ ਅਸੀਂ ਦੱਸਾਂਗੇ ਕੀ ਕਾਰਨ ਹੈ ਇਸ ਦੇ ਪਿੱਛੇ। ਦੋਸਤੋ, ਤੁਹਾਨੂੰ ਯਾਦ ਹੈ ਸਾਲ 2022 ਵਿੱਚ ਗਰਮੀਆਂ ਦੇ ਮੌਸਮ ਨੂੰ ਸਭ ਤੋਂ ਗਰਮ ਗਰਮੀਆਂ ਦੇ ਮੌਸਮ ਕਿਹਾ ਗਿਆ ਸੀ। ਉਸ ਸਾਲ ਇੰਨੀ ਜ਼ਿਆਦਾ ਗਰਮੀ ਪਈ ਸੀ ਕਿ ਇੰਡੀਆ ਵਿੱਚ 122 ਸਾਲ ਦਾ ਰਿਕਾਰਡ ਟੁੱਟ ਗਿਆ ਸੀ। ਫਿਰ ਆਈ 2023 ਦੀਆਂ ਗਰਮੀਆਂ। 2023 ਦੀਆਂ ਗਰਮੀਆਂ ਦਾ ਮੌਸਮ ਇੰਨਾ ਗਰਮ ਸੀ ਕਿ ਸਾਇੰਟਿਸਟ ਨੇ ਕਿਹਾ ਸੀ ਕਿ ਪਿਛਲੇ 2000 ਸਾਲਾਂ ਤੋਂ ਇਹ ਸਭ ਤੋਂ ਗਰਮ ਮੌਸਮ ਹੈ ਧਰਤੀ ਦੇ ਨਾਰਥਰਨ ਹੈਮੀਸਫੇਅਰ ਉੱਤੇ। ਫਿਰ ਆਈ 2024 ਦੀ ਵਾਰੀ। ਜਨਵਰੀ 2024 ਹੌਟੈਸਟ ਜਨਵਰੀ ਐਵਰ ਰਿਕਾਰਡਡ। ਫਰਵਰੀ 2024 ਹੌਟੈਸਟ ਫਰਵਰੀ ਰਿਕਾਰਡਡ। ਪਿਛਲੇ ਲਗਾਤਾਰ 11 ਮਹੀਨੇ ਧਰਤੀ ਦੇ ਰਿਕਾਰਡਡ ਬ੍ਰੇਕਿੰਗ ਰਹੇ ਹਨ ਗਰਮੀ ਦੇ ਮਾਮਲੇ ਵਿੱਚ। ਅੱਜ ਅਸੀਂ ਜਿਸ ਤਪਦੀ ਗਰਮੀ ਨੂੰ ਬਰਦਾਸ਼ਤ ਕਰ ਰਹੇ ਹਾਂ ਇਹ ਨਾਰਮਲ ਨਹੀਂ ਹੈ। ਇਕੱਲੇ ਇੰਡੀਆ ਵਿੱਚ ਹੀ ਨਹੀਂ, ਪੂਰੇ ਸਾਊਥ ਏਸ਼ੀਆ ਵਿੱਚ ਇੱਦਾਂ ਦੀ ਰਿਕਾਰਡ ਬ੍ਰੇਕਿੰਗ ਹੀਟ ਵੇਵਸ ਏਸ਼ੀਆ ਹਰ ਜਗ੍ਹਾ ਇੱਦਾਂ ਦੀ ਗਰਮੀ ਦੇਖੀ ਗਈ ਹੈ। ਫਿਲੀਪੀਨਸ ਵਿੱਚ ਹੀਟ ਇੰਡੈਕਸ 53 ਡਿਗਰੀ ਸੈਂਸੀਅਲ ਤੋਂ ਵੱਧ ਗਿਆ ਸੀ। ਉੱਤਰਾਖੰਡ ਵਿੱਚ ਜੰਗਲਾਂ ਵਿੱਚ ਅੱਗ ਦੇਖਣ ਨੂੰ ਮਿਲੀ ਹੈ। ਮਈ ਮਹੀਨੇ ਵਿੱਚ ਉੜੀਸਾ, ਛੱਤੀਸਗੜ੍ਹ, ਮੱਧ ਪ੍ਰਦੇਸ਼ ਅਤੇ ਝਾਰਖੰਡ ਵਿੱਚ ਜੰਗਲਾਂ ਨੂੰ ਅੱਗ ਲੱਗੀ। ਸਾਰੇ ਦੇਸ਼ ਵਿੱਚ ਹੀਟ ਵੇਵਸ ਦੀ ਚੇਤਾਵਨੀ ਦਿੱਤੀ ਜਾ ਰਹੀ ਹੈ। ਇੱਥੋਂ ਤੱਕ ਕਿ ਕੇਰਲਾ, ਜਿਸ ਵਿੱਚ ਕਦੀ ਆਮ ਤੌਰ ਤੇ ਹੀਟ ਵੇਵਸ ਦੇਖਣ ਨੂੰ ਨਹੀਂ ਮਿਲਦੀਆਂ, ਉੱਥੇ ਵੀ ਹੁਣ ਨਾਰਥ ਇੰਡੀਆ ਵਿੱਚ ਵੀ 46 ਡਿਗਰੀ ਟੈਂਪਰੇਚਰ ਤੋਂ ਜ਼ਿਆਦਾ ਦੇਖੇ ਜਾ ਰਹੇ ਹਨ। ਇੰਨੀ ਗਰਮੀ ਦੇ ਪਿੱਛੇ ਸਿੱਧਾ ਕਾਰਨ ਗਲੋਬਲ ਵਾਰਮਿੰਗ ਅਤੇ ਕਲਾਈਮੇਟ ਚੇਂਜ ਦਾ ਦੱਸਿਆ ਜਾ ਰਿਹਾ ਹੈ। ਪਰ ਸਿਰਫ ਇਹ ਹੀ ਕਾਰਨ ਨਹੀਂ ਹੈ ਇਸ ਦੇ ਪਿੱਛੇ। ਇਸ ਵੀਡੀਓ ਵਿੱਚ ਅਸੀਂ ਦੱਸਾਂਗੇ ਦੋ ਹੋਰ ਕਾਰਨ ਜਿਸ ਦੀ ਵਜ੍ਹਾ ਨਾਲ ਇਹ ਸਭ ਕੁਝ ਹੋ ਰਿਹਾ ਹੈ ਤੇ ਨਾਲ ਲੋਕਲ ਲੈਵਲ ਤੇ ਕੀ ਸੋਲੂਸ਼ਨ ਹੋ ਸਕਦਾ ਹੈ ਇਸ ਗਰਮੀ ਤੋਂ ਬਚਣ ਲਈ। ਦੇਸ਼ ਵਿੱਚ ਹੋਈ ਇੰਨੀ ਜ਼ਿਆਦਾ ਗਰਮੀ ਲਈ ਇੱਕ ਹੋਰ ਵੈਦਰ ਈਵੈਂਟ ਨੂੰ ਵੀ ਜ਼ਿੰਮੇਵਾਰ ਸਮਝਿਆ ਜਾ ਰਿਹਾ ਹੈ, ਐਲ ਨੀਨੋ। ਵੈਸੇ ਤਾਂ ਐਲ ਨੀਨੋ ਅਰਥ ਦੇ ਕਲਾਈਮੇਟ ਚੇਂਜ ਦੀ ਨੈਚੁਰਲ ਸਾਈਕਲ ਹੈ ਜੋ ਹਰ 5 ਤੋਂ 7 ਸਾਲ ਬਾਅਦ ਦੇਖਣ ਨੂੰ ਮਿਲਦੀ ਹੈ। ਪਰ ਕਲਾਈਮੇਟ ਚੇਂਜ ਦੇ ਕਾਰਨ ਇਹ ਹੋਰ ਜ਼ਿਆਦਾ ਐਕਸਟ੍ਰੀਮ ਹੁੰਦੀ ਜਾ ਰਹੀ ਹੈ। ਇਸ ਸਾਈਕਲ ਦਾ ਪੂਰਾ ਨਾਮ ਐਲ ਨੀਨੋ ਸਾਊਥਰਨ ਐਸੀਲੇਸ਼ਨਸ ਹੈ। WHO ਦੇ ਅਨੁਸਾਰ ਇਹ ਦੂਸਰੀ ਸਭ ਤੋਂ ਵੱਡੀ ਇਵੈਂਟ ਹੈ ਜਿਸ ਨਾਲ ਧਰਤੀ ਦਾ ਵੈਦਰ ਬਦਲਦਾ ਹੈ। ਇਸ ਤੋਂ ਪਹਿਲਾਂ ਪਹਿਲੇ ਨੰਬਰ ਤੇ ਆਉਂਦਾ ਹੈ ਧਰਤੀ ਤੇ ਸੂਰਜ ਦੇ ਵਿਚਕਾਰ ਦਾ ਰਿਲੇਸ਼ਨਸ਼ਿਪ, ਅਰਥ ਜੋ ਸੂਰਜ ਦੇ ਦੁਆਲੇ ਅਰਾਊਂਡ ਕਰਦੀ ਹੈ, ਜਿਸ ਕਾਰਨ ਮੌਸਮ ਬਦਲਦੇ ਹਨ, ਗਰਮੀ ਤੋਂ ਸਰਦੀ ਤੇ ਸਰਦੀ ਤੋਂ ਗਰਮੀ। ਇਸ ਇਫੈਕਟ ਤੋਂ ਬਾਅਦ ਦੂਸਰਾ ਇਫੈਕਟ ਹੈ ਐਲ ਨੀਨੋ। ਕੀ ਹੈ ਇਹ ਐਲ ਨੀਨੋ? ਇਹ ਇੱਕ ਐਸੀ ਚੀਜ਼ ਹੈ ਜੋ ਪੈਸੀਫਿਕ ਓਸ਼ਨ ਵਿੱਚ ਦੇਖਣ ਨੂੰ ਮਿਲਦੀ ਹੈ। ਪੈਸੀਫਿਕ ਓਸ਼ਨ ਜੋ ਦੁਨੀਆ ਦਾ ਸਭ ਤੋਂ ਵੱਡਾ ਅਤੇ ਗਹਿਰਾ ਓਸ਼ਨ ਹੈ, ਇਹ ਸਾਊਥ ਅਮਰੀਕਾ ਤੋਂ ਏਸ਼ੀਆ ਅਤੇ ਆਸਟ੍ਰੇਲੀਆ ਦੇ ਵਿਚਕਾਰ ਫੈਲਿਆ ਹੋਇਆ ਹੈ। ਇਮੇਜਿਨ ਕਰੋ ਕਿ ਪੂਰਾ ਸਮੁੰਦਰ ਇੱਕ ਟੱਬ ਵਾਂਗ ਹੈ। ਜਿਸ ਤਰ੍ਹਾਂ ਟੱਬ ਵਿੱਚ ਹੱਥ ਮਾਰਿਆ ਪਾਣੀ ਇੱਧਰ ਤੋਂ ਉੱਧਰ ਹਿਲਦਾ ਹੈ, ਇਸ ਤਰ੍ਹਾਂ ਹੀ ਪੈਸੀਫਿਕ ਓਸ਼ਨ ਵਿੱਚ ਹਵਾਵਾਂ ਚੱਲਦੀਆਂ ਹਨ ਜੋ ਈਸਟ ਤੋਂ ਵੈਸਟ ਦੀ ਦਿਸ਼ਾ ਵੱਲ ਚੱਲਦੀਆਂ ਹਨ। ਇਹਨਾਂ ਹਵਾਵਾਂ ਨੂੰ ਟ੍ਰੇਡ ਵਿੰਡ ਕਿਹਾ ਜਾਂਦਾ ਹੈ। ਜ਼ਿਆਦਾ ਇਹ ਹਵਾਵਾਂ ਸਾਊਥ ਅਮਰੀਕਾ ਦੀ ਦਿਸ਼ਾ ਤੋਂ ਏਸ਼ੀਆ ਤੇ ਆਸਟ੍ਰੇਲੀਆ ਦੀ ਦਿਸ਼ਾ ਵੱਲ ਨੂੰ ਚੱਲਦੀਆਂ ਹਨ। ਧਰਤੀ ਦੀ ਰੋਟੇਸ਼ਨ ਹੀ ਇਸ ਤਰ੍ਹਾਂ ਹੁੰਦੀ ਹੈ ਕਿਉਂਕਿ ਧਰਤੀ ਵੈਸਟ ਤੋਂ ਈਸਟ ਵੱਲ ਰੋਟੇਟ ਕਰ ਰਹੀ ਹੈ, ਜਿਸ ਨੂੰ ਕਰੋਲਿਸ ਇਫੈਕਟ ਕਿਹਾ ਜਾਂਦਾ ਹੈ, ਜਿਸ ਕਾਰਨ ਟ੍ਰੇਡ ਵਿੰਡ ਇਸ ਤੋਂ ਉਲਟ ਦਿਸ਼ਾ ਵੱਲ ਚੱਲਦੀਆਂ ਹਨ। ਇਸ ਕਾਰਨ ਨਾਰਮਲੀ ਹੀ ਇਹ ਹੈ ਕਿ ਪੈਸੀਫਿਕ ਓਸ਼ਨ ਦੇ ਸਰਫੇਸ ਤੇ ਜੋ ਪਾਣੀ ਹੈ ਉਹ ਵੈਸਟ ਦੀ ਦਿਸ਼ਾ ਵੱਲ ਫਲੋ ਕਰਦਾ ਹੈ, ਯਾਨੀ ਕਿ ਆਸਟ੍ਰੇਲੀਆ ਦੀ ਦਿਸ਼ਾ ਵੱਲ ਫਲੋ ਕਰਨ ਲੱਗਦਾ ਹੈ। ਜਦੋਂ ਸਰਫੇਸ ਦਾ ਪਾਣੀ ਆਸਟ੍ਰੇਲੀਆ ਦੀ ਤਰਫ ਫਲੋ ਕਰਦਾ ਹੈ ਤਾਂ ਈਸਟ ਦੀ ਦਿਸ਼ਾ ਵੱਲ ਸਮੁੰਦਰ ਦੇ ਥੱਲੇ ਦਾ ਪਾਣੀ ਉੱਪਰ ਦੀ ਤਰਫ ਆਉਣ ਲੱਗੇਗਾ, ਯਾਨੀ ਕਿ ਸਾਊਥ ਅਮਰੀਕਾ ਦੇ ਕੋਲ ਸਮੁੰਦਰ ਦੇ ਥੱਲੇ ਦਾ ਪਾਣੀ ਉੱਪਰ ਆਉਣ ਲੱਗੇਗਾ। ਇਸ ਇਵੈਂਟ ਨੂੰ ਅਪਵੈਲਿੰਗ ਕਿਹਾ ਜਾਂਦਾ ਹੈ। ਜੋ ਪਾਣੀ ਸਮੁੰਦਰ ਦੇ ਹੇਠੋਂ ਤੋਂ ਉੱਪਰ ਆਵੇਗਾ ਉਹ ਜ਼ਿਆਦਾ ਠੰਡਾ ਹੋਵੇਗਾ। ਇਸ ਵਿੱਚ ਜ਼ਿਆਦਾ ਨਿਊਟ੍ਰੀਐਂਟਸ ਹੁੰਦੇ ਹਨ, ਜਿਸ ਵਜ੍ਹਾ ਨਾਲ ਮਛਲੀਆਂ ਅਤੇ ਮਰੀਨ ਲਾਈਫ ਨੂੰ ਫਾਇਦਾ ਮਿਲਦਾ ਹੈ। ਇਸ ਸਥਿਤੀ ਵਿੱਚ ਜੋ ਗਰਮ ਪਾਣੀ ਹੈ ਉਹ ਆਸਟ੍ਰੇਲੀਆ ਵੱਲ ਚਲਾ ਜਾਵੇਗਾ ਅਤੇ ਠੰਡਾ ਪਾਣੀ ਸਾਊਥ ਅਮਰੀਕਾ ਵੱਲ। ਜੋ ਗਰਮ ਪਾਣੀ ਹੋਵੇਗਾ ਉਹ ਇਵੈਪੋਰੇਸ਼ਨ ਆਸਾਨੀ ਨਾਲ ਹੋ ਜਾਂਦਾ ਹੈ। ਇਸ ਇਵੈਪੋਰੇਸ਼ਨ ਕਾਰਨ ਬੱਦਲ ਬਣਦੇ ਹਨ ਤੇ ਆਸਟ੍ਰੇਲੀਆ ਦੇ ਕੋਲ ਜ਼ਿਆਦਾ ਬਾਰਿਸ਼ ਦੇਖਣ ਨੂੰ ਮਿਲਦੀ ਹੈ। ਪਰ ਇਮੇਜਿਨ ਕਰੋ ਦੋਸਤੋ, ਇਹ ਟ੍ਰੇਡ ਵਿੰਡ ਕਿਸੇ ਕਾਰਨ ਕਮਜ਼ੋਰ ਹੋ ਜਾਣ, ਇਹ ਹਵਾਵਾਂ ਪੈਸੀਫਿਕ ਓਸ਼ਨ ਦੇ ਉੱਪਰ ਤੇਜ਼ੀ ਨਾਲ ਨਾ ਵਗਣ, ਜੋ ਅਪਵੈਲਿੰਗ ਹੈ ਉਹ ਕਮਜ਼ੋਰ ਹੋ ਜਾਵੇ ਜਾਂ ਲਗਭਗ ਹੋਵੇਗੀ ਹੀ ਨਹੀਂ। ਜੋ ਸਰਫੇਸ ਤੇ ਗਰਮ ਪਾਣੀ ਹੈ ਉਹ ਗਰਮ ਹੀ ਰਹੇਗਾ। ਜੋ ਬਾਰਿਸ਼ ਆਸਟ੍ਰੇਲੀਆ ਦੇ ਕੋਲ ਹੁੰਦੀ ਹੈ ਉਹ ਪੈਸੀਫਿਕ ਓਸ਼ਨ ਦੇ ਵਿਚਕਾਰ ਕਿਤੇ ਵੀ ਹੋ ਸਕਦੀ ਹੈ, ਜਿਸ ਨਾਲ ਆਸਟ੍ਰੇਲੀਆ ਦਾ ਰੀਜਨ ਹੋਰ ਬਹੁਤ ਜ਼ਿਆਦਾ ਡਰਾਈ ਹੋ ਜਾਏਗਾ। ਇਹ ਫੈਨੋਮੀਨਾ ਹੁੰਦਾ ਹੈ ਐਲ ਨੀਨੋ ਦਾ, ਜੋ ਇੱਕ ਸਾਈਕਲ ਦੀ ਤਰ੍ਹਾਂ ਕੰਮ ਕਰਦਾ ਹੈ। ਪਰ ਇਹ ਕੋਈ ਰੈਗੂਲਰ ਸਾਈਕਲ ਨਹੀਂ ਹੈ। ਕਦੀ ਇਹ 4 ਸਾਲ ਬਾਅਦ ਹੁੰਦਾ ਹੈ ਤੇ ਕਦੀ 7 ਸਾਲ ਬਾਅਦ, ਤੇ ਇਹ ਸਾਈਕਲ 6 ਤੋਂ 12 ਮਹੀਨੇ ਤੱਕ ਚੱਲਦਾ ਹੈ। ਪਰ ਇਸ ਐਲ ਨੀਨੋ ਦੀ ਡਿਊਰੇਸ਼ਨ ਦੇ ਦੌਰਾਨ ਪੂਰੀ ਦੁਨੀਆ ਦੇ ਵੈਦਰ ਦੇ ਪੈਟਰਨ ਬਦਲ ਜਾਂਦੇ ਹਨ। ਆਸਟ੍ਰੇਲੀਆ ਅਤੇ ਸਾਊਥ ਏਸ਼ੀਆ ਵਿੱਚ ਇਸ ਕਾਰਨ ਹੀ ਜ਼ਿਆਦਾ ਗਰਮੀ ਪੈਂਦੀ ਹੈ ਤੇ ਜ਼ਿਆਦਾ ਡਰਾਈ ਕੰਡੀਸ਼ਨ ਦੇਖਣ ਨੂੰ ਮਿਲਦੀ ਹੈ।
ਹੀਟ ਵੇਵਸ ਦਾ ਰਿਸਕ ਵੱਧ ਜਾਂਦਾ ਹੈ। 2020 ਚ ਆਸਟ੍ਰੇਲੀਆ ਵਿੱਚ ਜੋ ਬਹੁਤ ਜ਼ਿਆਦਾ ਭਿਆਨਕ ਵਾਈਲਡ ਫਾਇਰ ਹੋਈ ਸੀ, ਉਸ ਦੇ ਪਿੱਛੇ ਕਾਰਨ ਐਲ ਨੀਨੋ ਦਾ ਈਵੈਂਟ ਹੀ ਸੀ। ਆਖਰੀ ਐਲ ਨੀਨੋ ਦਾ ਈਵੈਂਟ ਹੋਇਆ ਸੀ 2018-19 ਵਿੱਚ, ਜੋ ਕਿ ਜਨਵਰੀ 2020 ਤੱਕ ਚੱਲਿਆ ਸੀ, ਜਿਸ ਕਾਰਨ ਆਸਟ੍ਰੇਲੀਆ ਵਿੱਚ ਬੁਸ਼ ਫਾਇਰ 2000 ਵਿੱਚ ਦੇਖਣ ਨੂੰ ਮਿਲੀ। ਇਸ ਤੋਂ ਬਾਅਦ ਜਨਵਰੀ 2023 ਤੋਂ ਲੈ ਕੇ ਹੁਣ ਤੱਕ ਇੱਕ ਹੋਰ ਐਲ ਨੀਨੋ ਚੱਲ ਰਿਹਾ ਹੈ। ਇੰਟਰਸਟਿੰਗ ਚੀਜ਼ ਇਹ ਹੈ ਕਿ ਸਾਊਥ ਅਮਰੀਕਾ ਉੱਤੇ ਇਸ ਦਾ ਉਲਟ ਅਸਰ ਪੈਂਦਾ ਹੈ, ਜਾਣੀ ਕਿ ਇੱਥੇ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਹੜ੍ਹ ਦਾ ਖਤਰਾ ਵੱਧ ਜਾਂਦਾ ਹੈ। ਇਹੀ ਕਾਰਨ ਹੈ ਕਿ ਬ੍ਰਾਜ਼ੀਲ ਵਿੱਚ ਹੜ੍ਹ ਆਏ ਹੋਏ ਹਨ। ਗੱਲ ਕਰਦੇ ਹਾਂ ਕਿ ਇਸ ਦਾ ਇੰਡੀਆ ਉੱਤੇ ਕੀ ਅਸਰ ਹੁੰਦਾ ਹੈ। ਇਸ ਕਾਰਨ ਬਾਰਿਸ਼ ਆਮ ਨਾਲੋਂ ਘੱਟ ਹੁੰਦੀ ਹੈ ਤੇ ਐਲ ਨੀਨੋ ਦੇ ਕਾਰਨ ਹੀ ਇੰਡੀਆ ਵਿੱਚ 2023-24 ਦੀਆਂ ਗਰਮੀਆਂ ਬਹੁਤ ਜ਼ਿਆਦਾ ਗਰਮ ਹੋ ਰਹੀਆਂ ਹਨ। ਗਰਮੀ ਕਾਰਨ ਹੀ ਸਾਡਾ ਦੇਸ਼ ਹੋਰ ਜ਼ਿਆਦਾ ਗਰੀਬ ਹੋ ਰਿਹਾ ਹੈ। ਗੱਲ ਸੁਣਨ ਵਿੱਚ ਜ਼ਰੂਰ ਅਜੀਬ ਹੈ, ਪਰ ਸੱਚ ਹੈ, ਕਿਉਂਕਿ ਅੱਜ ਵੀ ਇੰਡੀਆ ਦੀ 75% ਪਾਪੂਲੇਸ਼ਨ, ਜਾਣੀ ਕਿ 4 ਵਿੱਚੋਂ 3 ਲੋਕ ਫਿਜ਼ੀਕਲ ਲੇਬਰ ਕਰਦੇ ਹਨ, ਕਿਸਾਨੀ ਕਰਦੇ ਹਨ, ਮਜ਼ਦੂਰੀ ਕਰਦੇ ਹਨ ਜਾਂ ਰਸਤੇ ਉੱਪਰ ਸਟਾਲ ਲਗਾਉਂਦੇ ਹਨ। ਇਹ ਕੰਮ ਜ਼ਿਆਦਾਤਰ ਦੁਪਹਿਰ ਦੇ ਸਮੇਂ ਹੀ ਹੁੰਦਾ ਹੈ, ਮਤਲਬ ਕਿ ਤਪਦੀ ਗਰਮੀ ਵਿੱਚ। ਇਸ ਤਰ੍ਹਾਂ ਦੇ ਕੰਮਾਂ ਵਿੱਚ 75% ਇੰਡੀਆ ਨਿਰਭਰ ਕਰਦਾ ਹੈ। ਗਰਮੀ ਦੇ ਕਾਰਨ 5 ਤੋਂ 10% ਇਹਨਾਂ ਕੰਮਾਂ ਦੀ ਪ੍ਰੋਡਕਟੀਵਿਟੀ ਘੱਟ ਹੋ ਜਾਂਦੀ ਹੈ। ਗਰਮੀ ਕਾਰਨ ਕੰਮ ਕਰਨ ਦੀ ਸਮਰੱਥਾ ਵੀ ਘੱਟ ਜਾਂਦੀ ਹੈ। ਜੇਕਰ ਗਰਮੀ ਕਾਰਨ ਇੰਡੀਆ ਕੰਮ ਨਹੀਂ ਕਰੇਗਾ ਤਾਂ ਅੱਗੇ ਕਿਵੇਂ ਵਧੇਗਾ। ਇੱਕ ਰਿਪੋਰਟ ਅਨੁਸਾਰ ਇੰਡੀਆ ਵਿੱਚ 2030 ਤੱਕ 20 ਕਰੋੜ ਲੋਕ ਹੀਟ ਵੇਵ ਦਾ ਸ਼ਿਕਾਰ ਹੋ ਸਕਦੇ ਹਨ ਅਤੇ ਇਸ ਦਾ ਪ੍ਰੋਡਕਟੀਵਿਟੀ ਲਾਸ ਦਾ ਜੀਡੀ ਉੱਪਰ ਇੰਪੈਕਟ 2.5% ਤੋਂ 4% ਹੋਵੇਗਾ, ਮਤਲਬ ਕਿ $126 ਬਿਲੀਅਨ ਹਰ ਸਾਲ। ਸਾਡੀ ਸੈਂਟਰਲ ਗਵਰਨਮੈਂਟ ਆਪਣੀ GDP ਦਾ ਸਿਰਫ 2% ਹਰ ਸਾਲ ਐਜੂਕੇਸ਼ਨ ਉੱਪਰ ਸਪੈਂਡ ਕਰਦੀ ਹੈ, ਜਾਣੀ ਕਿ ਹੀਟ ਵੇਵ ਤੋਂ ਹੋਣ ਵਾਲਾ ਨੁਕਸਾਨ ਕਿਸੇ ਤਰ੍ਹਾਂ ਬਚਾ ਲਿਆ ਜਾਵੇ ਤੇ ਉਹ ਸਾਰੇ ਪੈਸੇ ਐਜੂਕੇਸ਼ਨ ਤੇ ਲਗਾ ਦਿੱਤੇ ਜਾਣ ਤਾਂ ਹਰ ਸਾਲ ਐਜੂਕੇਸ਼ਨ ਬਜਟ ਡਬਲ ਹੋ ਜਾਵੇਗਾ। ਚਲੋ ਅੱਜ ਗੱਲ ਕਰਦੇ ਹਾਂ ਸਿਰਫ ਗਰਮੀ ਬਾਰੇ। ਇਸ ਸਾਲ ਅਫਰੀਕਨ ਦੇਸ਼ਾਂ ਵਿੱਚ ਵੀ ਗਰਮੀ ਕਾਰਨ ਸੋਕਾ ਦੇਖਣ ਨੂੰ ਮਿਲਿਆ ਹੈ। ਦੁਬਈ ਵਿੱਚ ਹੋਈ ਬਹੁਤ ਜ਼ਿਆਦਾ ਬਾਰਿਸ਼ ਅਤੇ ਉਸ ਤੋਂ ਬਾਅਦ ਆਏ ਹੜ੍ਹ ਵੀ ਐਲ ਨੀਨੋ ਦਾ ਹਿੱਸਾ ਹੀ ਹੈ। ਸਾਇੰਟਿਸਟ ਦਾ ਮੰਨਣਾ ਹੈ ਕਿ ਇਨਸਾਨਾਂ ਵੱਲੋਂ ਕੀਤੇ ਗਏ ਕਲਾਈਮੇਟ ਚੇਂਜ ਦੇ ਕਾਰਨ ਹੀ ਐਲ ਨੀਨੋ ਦਾ ਈਵੈਂਟ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਐਕਸਟ੍ਰੀਮ ਹੋ ਜਾਵੇਗਾ। ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਦਾ ਬੇਸਿਕ ਤਰੀਕਾ ਹੀਟ ਵੇਵ ਡਿਕਲੇਅਰ ਕਰਨ ਦਾ। ਉਹ ਕਹਿੰਦੇ ਹਨ ਕਿ ਜੇਕਰ ਪਲੇਨ ਏਰੀਏ ਵਿੱਚ 40 ਡਿਗਰੀ ਸੈਂਸੀਅਲ ਤੋਂ ਉੱਪਰ, ਕੋਸਟਲ ਏਰੀਏ ਵਿੱਚ 37 ਅਤੇ ਪਹਾੜਾਂ ਵਿੱਚ 30 ਡਿਗਰੀ ਸੈਂਸੀਅਲ ਤੋਂ ਉੱਪਰ ਹੋਵੇ ਤਾਂ ਇਸ ਨੂੰ ਹੀਟ ਵੇਵ ਡਿਕਲੇਅਰ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਇੱਕ ਹੋਰ ਇਫੈਕਟ ਹੈ ਜਿਸ ਨਾਲ ਲੋਕਲ ਲੈਵਲ ਤੇ ਹੀਟ ਵੇਵ ਦਾ ਇੰਪੈਕਟ ਵੱਧ ਜਾਂਦਾ ਹੈ ਤੇ ਇਸ ਇੰਪੈਕਟ ਦਾ ਸੋਲਿਊਸ਼ਨ ਵੀ ਲੋਕਲ ਲੈਵਲ ਤੇ ਹੀ ਹੋ ਸਕਦਾ ਹੈ। ਇਹ ਹੈ ਅਰਬਨ ਹੀਟ ਆਈਲੈਂਡ ਦਾ ਇਫੈਕਟ। ਇੱਕ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਕੁਝ ਜਗ੍ਹਾ ਗਰਮ ਹੁੰਦੀਆਂ ਹਨ ਅਤੇ ਕੁਝ ਜਗ੍ਹਾ ਠੰਡੀਆਂ ਹੁੰਦੀਆਂ ਹਨ। ਇਹ ਗੱਲ ਦੇਖਣ ਨੂੰ ਮਿਲਦੀ ਹੈ ਕਿ ਸ਼ਹਿਰਾਂ ਵਿੱਚ ਜਿਨ੍ਹਾਂ ਹਿੱਸਿਆਂ ਵਿੱਚ ਰੁੱਖ ਲੱਗੇ ਹੋਣ, ਪਾਰਕ ਵਿੱਚ ਜਾਂ ਕਿਸੇ ਰੋਡ ਦੇ ਉੱਪਰ, ਉਹ ਹਿੱਸੇ ਠੰਡੇ ਹੁੰਦੇ ਹਨ ਉਸ ਏਰੀਏ ਦੇ ਕੰਪੈਰੀਜ਼ਨ ਜਿੱਥੇ ਬਹੁਤ ਜ਼ਿਆਦਾ ਬਿਲਡਿੰਗਾਂ ਹੁੰਦੀਆਂ ਹਨ ਅਤੇ ਬਹੁਤ ਜ਼ਿਆਦਾ ਸੜਕਾਂ ਹੁੰਦੀਆਂ ਹਨ। ਇਹ ਏਰੀਆ ਜ਼ਿਆਦਾ ਗਰਮ ਹੁੰਦਾ ਹੈ, ਉਸ ਨੂੰ ਅਰਬਨ ਹੀਟ ਆਈਲੈਂਡ ਕਿਹਾ ਜਾਂਦਾ ਹੈ। ਬਹੁਤ ਸਿੰਪਲ ਕਾਰਨ ਹੈ ਇਸ ਪਿੱਛੇ। ਬਿਲਡਿੰਗਾਂ ਵਿੱਚ ਲੱਗਾ ਹੋਇਆ ਸੀਮੈਂਟ, ਲੋਹਾ, ਇੱਟ ਅਤੇ ਗਲਾਸ ਤੇ ਸੜਕਾਂ ਤੇ ਵਿਛੀ ਹੋਈ ਲੁੱਕ ਹੀਟ ਨੂੰ ਅਬਜ਼ਰਵ ਕਰਦੀਆਂ ਹਨ ਤੇ ਸਾਰਾ ਦਿਨ ਹੀਟ ਅਬਜ਼ਰਵ ਹੁੰਦੀ ਹੈ। ਇਸ ਦੇ ਨਾਲ ਇਹਨਾਂ ਵਿੱਚੋਂ ਹਵਾ ਕ੍ਰਾਸ ਵੀ ਨਹੀਂ ਹੁੰਦੀ ਅਤੇ ਰਾਤ ਨੂੰ ਇਹ ਹੀਟ ਬਾਹਰ ਨਿਕਲਦੀ ਹੈ। ਇਸ ਕਾਰਨ ਇਹਨਾਂ ਜਗ੍ਹਾਵਾਂ ਦਾ ਤਾਪਮਾਨ 7 ਡਿਗਰੀ ਤੋਂ 8 ਡਿਗਰੀ ਵੱਧ ਹੁੰਦਾ ਹੈ ਉਹਨਾਂ ਜਗ੍ਹਾਵਾਂ ਨਾਲੋਂ ਜਿੱਥੇ ਜ਼ਿਆਦਾ ਰੁੱਖ ਲੱਗੇ ਹੁੰਦੇ ਹਨ। ਇਸ ਲਈ ਹੁਣ ਤਾਂ ਸਾਨੂੰ ਰੁੱਖਾਂ ਦੀ ਅਹਿਮੀਅਤ ਸਮਝ ਆਉਣੀ ਚਾਹੀਦੀ ਹੈ। ਸ਼ਹਿਰਾਂ ਵਿੱਚ ਵੱਡੀਆਂ ਪਾਰਕਾਂ ਬਣਾਉਣ ਦੇ ਨਾਲ ਹਰ ਸੜਕ ਤੇ ਰੁੱਖ ਲਗਾਉਣੇ ਜ਼ਰੂਰੀ ਕਰ ਦੇਣੇ ਚਾਹੀਦੇ ਹਨ। ਜ਼ਿਆਦਾ ਬਿਲਡਿੰਗਾਂ ਵਾਲੇ ਏਰੀਏ ਵਿੱਚ ਕਾਰਾਂ ਦਾ ਜਾਣਾ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ। ਸੜਕਾਂ ਤੇ ਇੰਨੀ ਗ੍ਰੀਨਰੀ ਹੋਣੀ ਚਾਹੀਦੀ ਹੈ ਕਿ ਲੋਕ ਪੈਦਲ ਆ ਜਾ ਸਕਣ, ਕਿਉਂਕਿ ਕਾਰਾਂ ਵੀ ਹੀਟ ਰਿਲੀਜ਼ ਕਰਦੀਆਂ ਹਨ ਜਿਸ ਨਾਲ ਅਰਬਨ ਹੀਟ ਆਈਲੈਂਡ ਦਾ ਇਫੈਕਟ ਹੋਰ ਵੱਧ ਜਾਂਦਾ ਹੈ। ਅਰਬਨ ਹੀਟ ਇਫੈਕਟ ਕਾਰਨ ਹੀ ਡਿਵੈਲਪ ਦੇਸ਼ਾਂ ਨੇ ਇਸ ਨੂੰ ਲਾਗੂ ਕਰ ਦਿੱਤਾ ਹੋਇਆ ਹੈ। ਪੈਰਿਸ ਸ਼ਹਿਰ ਵਿੱਚ ਉੱਥੋਂ ਦੀ ਸਰਕਾਰ ਨੇ ਕੁਝ ਹਿੱਸਿਆਂ ਵਿੱਚ ਕਾਰਾਂ ਨੂੰ ਬੈਨ ਕੀਤਾ ਹੋਇਆ ਹੈ। ਅਸਫਾਲਟ ਨੂੰ ਹਟਾ ਕੇ ਰੁੱਖ ਲਗਾ ਦਿੱਤੇ ਗਏ ਹਨ। ਵੱਧ ਤੋਂ ਵੱਧ ਸਾਈਕਲ ਵਰਤਣ ਦੀ ਸਲਾਹ ਦਿੱਤੀ ਜਾ ਰਹੀ ਹੈ। ਇਸ ਤਰ੍ਹਾਂ ਅਰਬਨ ਹੀਟ ਇਫੈਕਟ ਘੱਟ ਕਰਕੇ ਲੋਕਾਂ ਨੂੰ ਕੰਫਰਟੇਬਲ ਟੈਂਪਰੇਚਰ ਮਿਲ ਸਕੇ। ਸ਼ਹਿਰ ਵਿੱਚ ਰਹਿਣ ਲਈ ਪਬਲਿਕ ਟਰਾਂਸਪੋਰਟ ਨੂੰ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ। ਗਰਮੀ ਸ਼ੁਰੂ ਹੋਣ ਦੇ ਨਾਲ ਹੀ ਲੋਕ ਘਰਾਂ ਵਿੱਚ 에ਅਰ ਕੰਡੀਸ਼ਨ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ ਹਨ, ਜਿਸ ਨਾਲ ਸ਼ਹਿਰਾਂ ਦਾ ਤਾਪਮਾਨ ਹੋਰ ਵੱਧ ਜਾਂਦਾ ਹੈ, ਕਿਉਂਕਿ AC ਚਲਾਉਣ ਦਾ ਮਤਲਬ ਹੈ ਦੂਸਰੀ ਸਾਈਡ ਗਰਮੀ ਦਾ ਨਿਕਲਣਾ, ਜਿਸ ਨਾਲ ਬਾਹਰ ਦਾ ਟੈਂਪਰੇਚਰ ਹੋਰ ਜ਼ਿਆਦਾ ਵੱਧ ਜਾਂਦਾ ਹੈ ਤੇ ਸਾਨੂੰ ਹੋਰ AC ਚਲਾਉਣ ਦੀ ਲੋੜ ਪੈਂਦੀ ਹੈ। ਇਸ ਦਾ ਇੱਕ ਹੋਰ ਹੱਲ ਇਹ ਵੀ ਹੈ ਕਿ ਬਿਲਡਿੰਗ ਬਣਾਉਣ ਵੇਲੇ ਵੈਂਟੀਲੇਸ਼ਨ ਡਿਜ਼ਾਈਨ ਨਾਲ ਬਿਲਡਿੰਗ ਬਣਾਈ ਜਾਵੇ, ਜਿਵੇਂ ਕਿ ਪੁਰਾਣੀਆਂ ਬਿਲਡਿੰਗਾਂ ਵਿੱਚ ਵੈਂਟੀਲੇਸ਼ਨ ਟਾਵਰ ਬਣਾਏ ਜਾਂਦੇ ਸਨ। ਇਸ ਤੋਂ ਇਲਾਵਾ ਘਰਾਂ ਦੀਆਂ ਛੱਤਾਂ ਨੂੰ ਵਾਈਟ ਪੇਂਟ ਕਰ ਦੇਣਾ ਵੀ ਇੱਕ ਵਧੀਆ ਤਰੀਕਾ ਹੈ ਜਿਸ ਨਾਲ ਸਨਲਾਈਟ ਨੂੰ ਰਿਫਲੈਕਟ ਕੀਤਾ ਜਾ ਸਕੇ।
ਘਰਾਂ ਦੀਆਂ ਛੱਤਾਂ ਨੂੰ ਵਾਈਟ ਪੇਂਟ ਕਰਨ ਨਾਲ ਤਾਪਮਾਨ 2 ਤੋਂ 3 ਡਿਗਰੀ ਘੱਟ ਹੋ ਜਾਂਦਾ ਹੈ। ਇਸ ਤੋਂ ਇਲਾਵਾ ਆਪਣੇ ਘਰਾਂ ਦੀਆਂ ਛੱਤਾਂ ਉੱਤੇ ਗਰਾਸ ਅਤੇ ਕੁਝ ਛੋਟੇ ਪਲਾਂਟਸ ਵੀ ਲਗਾਏ ਜਾ ਸਕਦੇ ਹਨ। ਵੀਡੀਓ ਦੇਖਣ ਲਈ ਥੈਂਕ ਯੂ ਵੈਰੀ ਮੱਚ। ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।